पिछले एपीसोड विच गाइस तुसी देखिया सी अपना बैनी जट ने बई आ जिहड़ा मोटरसाइकिल सी इह मोटरसाइकिल दा तुहानू पता ही है जिहनू आपां समुंदर विचों कढ़िया सी बई अपने फ्रेंकली जट दे ट्रैक्टर नाल 5630 नाल बई जदों उहदा ट्रैक्टर भी फस गया सी वैसे कढ़ना उहने सी आपां कढ लिया ते अज अपना बैनी जट अपने कोल आया बई आ मोटरसाइकिल लैके पहला अपने कोल इहदी गड्डी सी ते कहिंदा बई बराड़ मैनू मेरी गड्डी चाहीदी आ ते तूं तेरा जिहड़ा मोटरसाइकिल लभिया सी बई इहने ते इहने मैनू देखो बई उहदा चलन लाता पर ज़्यादा इहने मोडीफाई काम नहीं कीता क्योंकि इंजन विच पानी पूनी पिया सी तुहानू भी पता इधर वेखो पूरा जंग जुंग लग्या पिया खराब होया पिया मोटरसाइकिल मैं कहा चलो फ्री च कुछ भी है चलो ठीक है ना बई तो बाकी आपू मैं की गल मैं जो कोई इंडिया तो आना उना हो किसी ने बई एक सोहना जहा मोटरसाइकिल मतलब मंगा के रखी साढ़े सो कहता ओके कोई चक्कर नहीं वैरी गुड ड्रैवर इनू कहें बई डबल सेफ्टी है ना यार चैक करो तुम अपना ड्रैवर जट पाक उत्ते ही बई हैलमट पहला यदि लाने तो हूँ बई थानू मैं दसाया नहीं अच्छा की करना वैसे बैनी जट ना इतने ही छड़ते हैं बई आप फ्रेंकली जट ना बई अज अपना टोचर मुकाबला करना फ्रेंकली जट को पहला यार आप हैलमेट ला दी आप उतर ओए मेरा तो दिल करता सी मैं फरारी लैके आवा यार फ्रेंकली जट बई टिंगड़िया फिरदा फ्रेंकली जट कहिंदा तू अपना 855 दूजा लैके आ बई जिहड़ा अपने कोल आर्मी कलर नहीं तुहानू भी पता सारिआं नूं कहिंदा तू अपना दूजा वह लैके आ ट्रैक्टर लैके आ जे मेरे नाल पंगे लैने मैं कहा जिद्दां तेरा दिल करदा बई ते अज आपां उहदा बई वहम जिहा दूर करना क्योंकि तुहानू भी पता किथे 855 ते किथे अपना की कहिंदे हुंदे आ ओह लाइट देखो पिछे किन्नी सोहणी बई अपना 5630 पर मुंडो तुसीं भी बड़े फैन आ 5630 दे 5630 च भी पावर हैगी आ पर ऊं आपां उहदे नाल जिहड़ा टोचर मुकाबला करना मेरे वीरियो ओह मतलब आपां दूजे नाल करना दूजे छोटे ट्रैक्टर नाल जिहड़ा अपने कोल 855 कारमी कलर दा ना V8 वाला इंजन उहदे नाल नहीं दूजे छोटे नाल ते उहदे नाल मुकाबला हुण फिर अज होऊगा ते देखदे आं की बनदा फिर देखदे आं की बनदा पर उहना टाइम जिन्ने भी मेरे भाई आए आ देखण वीडियो नूं एक वारी लाइक ते सबसक्राइब जरूर कर दिओ गाइस चैनल नूं ते अपना आ वेखो झोटा ओए होए होए मैं स्टीयरिंग नाल चलाउंदा भाई मोटरसाइकिल भी शाबाश दीपिया तेरे नहीं रीसा स्टीयरिंग नाल मोटरसाइकिल ओए अरे भाई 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 सही आ भाई सही आ सही जा रहे हैं भाई पर आ भी मोटरसाइकिल भाई अपना वधिया हो गया है ना तुहाडे कमेंट आए थे भाई बुलेट ले आयो बुलेट भाई बुलेट अपने को पहला हुंदा सी यार मैनूं लगदा शायद चोरी चारी हो गया हुण अपना दूजा मोटरसाइकिल लियावां एक वह मोटरसाइकिल की डिमांड बहुत रही है तो वह मोटरसाइकिल देखदे किहड़ा किहड़ा गैस करूगा भाई जिहड़ा गैस कर गया मतलब कमेंट करियो तुसीं तुहाडे मतलब किहड़ा मोटरसाइकिल हो सकदा वह फिर आपां वह मोटरसाइकिल लैके आउणा देखदे किहदा किहदा गैस सही जाऊगा भाई तो फिलहाल हुण मैं जाना पिया भाई अपने खेत तो तुहानू भी पता अपने भईए ने पिछले बारी भाई भंग पी ली सी उहने भाई अपना की किया 855 जिहड़ा V8 सी भाई उहदे पिछे अपनी पाली सी गड्डी आपां टोचर हौली करवाउणा सी पर उह मामे हीर दे ने गड्डी दा वी भाई बड़ा नुकसान करता यार तो हुण आ ड्राइवर जट दे दुश्मन फिरदे इत्थे भाई ड्राइवर रुकना नहीं इत्थे वेख्या पै जांदे जिहड़ा पिछे भाई इही चक्कर है यार चलो कोई ना इत्थों निकलीए आपां भाई पर मुंडे होया कदे तुसी अपना की कहिंदे हुंदे आ बुलेट नूं मोटरसाइकिल नूं स्टीयरिंग नाल चलाया बल्ले यार अत करी जाने है ना बई लो बई जिदा तुसी देख सकते आपां अपने पेंडल तां पहुँच चुके हैं पर अज मौसम चैक करो मेरे वीरियो बदलबाई जी होई पई आ जिदा पहला मीह पै के हटिया हुंदा इदां जिहा लगदा पिया कम पर कोई चक्कर नहीं बई भाई तुहानू याद ही होना जदों आपां उहदा ट्रैक्टर उस चों कढिया सी ना अपने जिथे उन्हें फसा लिया फ्रेंकली जट ने उदू बाद ना वो बई तिंगड़ जे गया कहिंदा कढ़न नूं मैं भी कढ़ सकदा सी तो अज उन्हें औखा जिहा होके ना बई मैनूं फोन लाया कहिंदा आई किहड़ा खेत आई दूजा अपना छोटा ट्रैक्टर लैके मैं कहा जरूर भरा आ जाने हुण ट्रैक्टर उन्हें सद्या गा बई तो उहदा ट्रैक्टर भी उत्थे होना टोचन मुकाबला तो फिर होना ही आ होना पर आ देखो किन्नी धुंद जी पई पई इत्थे चलो आपां पहला खेत पहुंची अपना ट्रैक्टर चक्कीए बई बाद चो देखदे आ ਕਿਹੜਾ ਟੋਚਨ ਮੁਕਾਬਲਾ ਤੇ ਤੁਸੀਂ ਦੱਸੋ ਬਾਈ ਤੁਹਾਨੂੰ ਕੀ ਲੱਗਦਾ ਕਿਹੜਾ ਟਰੈਕਟਰ ਜਿੱਤੂਗਾ ਬਈ ਟੋਚਨ ਮੁਕਾਬਲੇ 'ਚ ਮਤਲਬ 855 ਆਪਣਾ ਨੋਰਮਲ ਅਤੇ ਉਹਦੇ ਕੋਲ ਹੈਗਾ ਬਾਈ 4x4 ਨਿਊ ਹਲੈਂਡ 5630
ਵੈਸੇ ਜੇ ਦੇਖਿਆ ਜਾਵੇ 50-30 ਦਾ ਪਲੜਾ ਭਾਰੀ ਹੋ ਸਕਦਾ ਬਾਕੀ ਬਈ ਉਹ ਥੋੜੀ ਕਿੱਧਰ ਸੱਟ ਲਿਆ ਬਾਕੀ ਉੱਥੇ ਜਾ ਕੇ ਪਤਾ ਲੱਗੂਗਾ ਬਈ ਸੋ ਮੈਂ ਦੇਖਦਾ ਆਪਾਂ ਆਪਣੇ ਖੇਤ ਤਾਂ ਆ ਚੁੱਕੇ ਹਾਂ ਇਹਨੂੰ ਪਹਿਲਾਂ ਆਪਾਂ ਉਹ ਸਿੱਧਾ ਅੰਦਰ ਹੀ ਲਾਈਏ ਕਿਉਂਕਿ ਆਹ ਮੋਟਰਸਾਈਕਲ ਦੇਖੋ ਬਾਈ ਖੇਤਾਂ ਖੂਤਾਂ 'ਚ ਆਹ ਮੋਟਰਸਾਈਕਲ ਚਲਾਉਣ ਦਾ ਨਜ਼ਾਰਾ ਹੀ ਵੱਖਰਾ ਬਾਈ ਇਹਨੂੰ ਲਾਉਂਦੇ ਹਾਂ ਅੰਦਰ ਅਤੇ ਬਾਅਦ 'ਚ ਚੱਕਦੇ ਹਾਂ ਆਪਾਂ ਆਪਣਾ ਟਰੈਕਟਰ ਬੱਲੇ ਬੱਲੇ ਓਏ ਘੈਂਟ ਮੋਟਰਸਾਈਕਲ ਆ ਵੈਸੇ ਯਾਰ ਬਾਈ ਮੋਟਰਸਾਈਕਲ ਤਾਂ ਘੈਂਟ ਆ ਬਾਈ ਵੈਸੇ ਚਲੋ ਹੁਣ ਆਪਾਂ ਮੋਟਰਸਾਈਕਲ ਨੂੰ ਆਪਣੇ ਨੂੰ ਇੱਥੇ ਲਾ ਦਿੰਦੇ ਹਾਂ ਅਤੇ ਆਪਾਂ ਬਾਈ ਆਪਣੇ ਚੱਕਦੇ ਹਾਂ ਕੀ ਕਹਿੰਦੇ ਹੁੰਦੇ ਆ ਬੱਲੇ ਯਾਰ ਬੜਾ ਪਾਣੀ ਜਿਹਾ ਖੜਾ ਪਿਆ ਇੱਥੇ ਟਰੈਕਟਰ ਚੱਕਦੇ ਹਾਂ ਬਾਈ ਜਿਹੜੇ ਟਰੈਕਟਰ ਨਾਲ ਆਪਣਿਆਂ ਨੂੰ ਉਹਨੇ ਚੈਲੰਜ ਕੀਤਾ ਗਾ ਭਰਾ ਉਹ ਟਰੈਕਟਰ ਚੱਕਦੇ ਹਾਂ ਬੱਲੇ ਯਾਰ ਇਹ ਕਿੱਧਰੋਂ ਲੱਕੜ ਜੀ ਸਿੱਟੀ ਪਈ ਇਹਨਾਂ ਨੇ ਔਖਾ ਯਾਰ ਭਈਆਂ ਦਾ ਵੀ ਲਓ ਵੀ ਮੁੰਡੇ ਆਹ ਖੜੇ ਆਪਣੇ ਦੋ ਝੋਟੇ ਤੁਹਾਨੂੰ ਪਤਾ ਹੀ ਆ ਜਿਹਨੂੰ ਨਹੀਂ ਪਤਾ ਉਹਨਾਂ ਨੂੰ ਦਿਖਾ ਦਿੰਦੇ ਹਾਂ ਇੱਕ ਪਾਸੇ ਉਹ ਆਪਣਾ ਨੋਰਮਲ ਸਵਰਾਜ 855 ਅਤੇ ਇੱਕ ਪਾਸੇ ਆਪਣਾ ਪਾਵਰ ਟਰਬੋ ਬਾਈ ਇਹ ਤਾਂ ਉਦੋਂ ਆਉਣਾ ਜਦੋਂ ਵੱਡੇ ਵੱਡੇ ਟੂਰਨਾਮੈਂਟਾਂ 'ਚ ਹਿੱਸਾ ਲੈਣਾ ਹੁੰਦਾ ਅਤੇ ਆਪਣਿਆਂ ਨੂੰ ਬਾਈ ਫਰੈਂਕਲੀ ਜੱਟ ਨੇ ਆਹ ਟਰੈਕਟਰ ਨਾਲ ਚੈਲੰਜ ਕੀਤਾ ਬਈ ਕਹਿੰਦਾ ਛੋਟਾ 855 ਲੈ ਕੇ ਆ ਅਤੇ ਉਹਦੇ ਨਾਲ ਫਿਰ ਆਪਾਂ ਟੋਚਨ ਮੁਕਾਬਲਾ ਕਰਦੇ ਹਾਂ ਲਓ ਬਾਈ ਹੁਣ ਫਰੈਂਕਲੀ ਜੱਟ ਤਿੰਗੜੇ ਆਪਾਂ ਹੁਣ ਆਪਾਂ ਨੂੰ ਜਾਣਾ ਤਾਂ ਹੈਗਾ ਬਈ ਸੋ ਬਹਿੰਦੇ ਆਪਾਂ ਆਪਣੇ 855 ਨੋਰਮਲ ਵਾਲੇ ਉੱਤੇ ਪਰ ਨੋਰਮਲ ਵੀ ਨਹੀਂ ਇਹਦੇ ਵੀ ਟਾਇਰ ਜਿਹੇ ਮੋਟੇ ਪਾਏ ਆ ਬਾਈ ਸੋਹਣਾ ਲੱਗਦਾ ਇਹ ਵੀ ਵੈਸੇ ਬਾਈ ਘੈਂਟ ਆ ਨਾ ਪੂਰੀ ਗੱਲਬਾਤ ਬਾਈ ਤੁਸੀਂ ਦੱਸੋ ਮੁੰਡਾ ਤੁਹਾਨੂੰ ਕਿੱਦਾਂ ਲੱਗਿਆ ਟਰੈਕਟਰ ਇਹਦਾ ਕਲਰ ਕਲਰ ਦੱਸੋ ਬਾਈ ਕਲਰ ਕਲਰ ਦੇ ਮਾਮਲੇ 'ਚ ਨਾ ਬਾਈ ਉਹ ਕਰਿਓ ਯਾਰ ਚੈੱਕ ਕਰੋ ਤੁਸੀਂ ਮਾੜਾ ਲੱਗਦਾ ਨਾ ਜਿੱਦਾਂ ਪੂਰਾ ਆਰਮੀ ਵਾਲਿਆਂ ਦਾ ਹੁੰਦਾ ਬਾਈ ਸਿਰਾ ਗੱਲਬਾਤ ਆ ਬਾਬਿਓ ਪਰ ਉਹ ਜਿਹੜਾ ਦੂਜਾ ਆਪਣਾ ਟਰੈਕਟਰ ਆ ਬਾਈ ਉਹ ਵੀ ਗਾਡਰੀ ਆ ਪਰ ਫਰੈਂਕਲੀ ਜੱਟ ਨੇ ਆਪਣੇ ਨੂੰ ਕਿਹਾ ਬਾਈ ਆਹ ਟਰੈਕਟਰ 'ਤੇ ਆ ਤੂੰ ਛੋਟੇ ਟਰੈਕਟਰ 'ਤੇ ਅਤੇ ਫਿਰ ਦੇਖਦੇ ਹਾਂ ਕਿਹਦੇ ਟਰੈਕਟਰ 'ਚ ਜ਼ਿਆਦਾ ਪਾਵਰ ਆ ਸੋ ਹੁਣ ਮੁੰਡੇ ਚੱਲਿਆ ਤੁਹਾਡਾ ਬਾਈ ਉਹ ਤੁਹਾਡੀ ਨੂੰ ਐਕਸੀਡੈਂਟ ਓਏ ਮੈਂ ਉੱਧਰ ਦੇਖਦਾ ਰਿਹਾ ਯਾਰ ਅਤੇ ਹੁਣ ਮੈਂ ਜਾਣਾ ਬਾਈ ਆਪਣੇ ਫਰੈਂਕਲੀ ਜੱਟ ਦੇ ਖੇਤ ਵਿੱਚ ਵੈਸੇ ਇਹ ਟਰੈਕਟਰ ਆਪਣਾ ਇੰਨਾ ਭੱਜਦਾ ਵੀ ਨਹੀਂ ਯਾਰ ਤੁਹਾਨੂੰ ਪਤਾ ਮਸਾ ਇਹਦੀ 50 ਕੁ ਸਪੀਡ ਹੈਗੀ ਉਹ ਵੇਖੋ ਐਕਸੀਡੈਂਟ ਹੋ ਗਿਆ ਬਾਈ ਬੰਦੇ ਦਾ ਪਰ ਹੁਣ ਜਾਣਾ ਪੈਣਾ ਬਾਬੇ ਉਹ ਕੀ ਕਰੀਏ ਯਾਰ ਅਤੇ ਆਹ ਯਾਰ ਆਹ ਹਾ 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 ਮਾਰੀ ਜਾਂਦਾ ਹਲ ਮਾਰੀ ਜਾਂਦਾ ਹਲ ਆਪਣਾ ਚੁੱਭ ਨਹੀਂ ਰੀਸਾ ਉਹ ਸੱਚ ਫਰੈਂਕਲੀ ਜੱਟ ਨੇ ਕਿਹਾ ਸੀ ਬਾਈ ਹਲ ਹਲ ਚਾਹੀਦੇ ਉਹਨੂੰ ਪਰ ਹਲ ਪਿਛਲੇ ਐਪੀਸੋਡ ਚੁੱਕਿਆ ਸੀ ਭਰਾਵੋ ਪਰ ਆਹ ਦੇਖੋ ਟਰੈਕਟਰ ਆਪਣਾ ਕਿੱਦਾਂ ਨੱਚਦਾ ਪਰ ਆਹ ਭਈਆ ਲੱਗਿਆ ਪਿਆ ਆਪਣਾ ਹਲ ਮਾਰਨ ਬਾਈ ਪਰ ਉਹਨੂੰ ਕਹਿ ਦਾਂਗੇ ਬਾਈ ਸਾਨੂੰ ਵੀ ਚਾਹੀਦੇ ਆ ਕਿਉਂਕਿ ਸਾਡਾ ਵੀ ਆਲਾ ਲੱਗਿਆ ਪਿਆ ਬਾਈ ਭਈਆ ਕੱਦੂ ਕਰਨ ਲੱਗਿਆ ਪਿਆ ਖੇਤਾਂ 'ਚ ਜਿੱਦਾਂ ਤੁਸੀਂ ਦੇਖ ਸਕਦੇ ਆ ਪਰ ਆਪਾਂ ਹੁਣ ਜਿਹੜਾ ਮੇਨ ਕੰਮ ਆ ਉਹ ਕਰਿਆ ਹੀ ਹੈ ਬਾਈ ਰੁਕ ਜਾਓ ਯਾਰ ਮੈਨੂੰ ਨਾ ਇਹਦੀ ਰੇਸ ਜੀ ਬਾਈ ਖਿੱਚਣੀ ਪੈਣੀ ਆ ਹੋਰ ਥੋੜ੍ਹੀ ਜੀ ਲਓ ਵੀ ਮੁੰਡਿਓ ਫਰੈਂਕਲੀ ਜੱਟ ਨੇ ਇਹਦੀ ਰੇਸ ਖੋਲਤੀ ਆ ਟਰੈਕਟਰ ਦੀ ਹੁਣ ਦੇਖਦੇ ਹਾਂ ਕਿੰਨਾ ਭੱਜਦਾ ਬਾਈ ਹੁਣ ਆਪਣੇ ਫਰੈਂਕਲੀ ਜੱਟ ਨੇ ਬਾਈ ਇਹਦੀ ਰੇਸ ਵਾਲੀ ਉਹ ਤਾਰ ਹੀ ਪੱਟਤੀ ਮੇਰੇ ਵੀਰੋ ਹੁਣ ਹੁਣ ਬਣਦਾ ਬਰੋਲਾ ਆਪਣਾ ਟਰੈਕਟਰ ਬਾਈ ਹੁਣ ਛੇਤੀ ਪਹੁੰਚਾਂਗੇ ਆਪਾਂ ਆਪਣੇ ਫਰੈਂਕਲੀ ਜੱਟ ਕੋਲ ਹੁਣ ਲੱਗਦਾ ਨਾ 100 ਤੇ ਬੁੰਡ ਸਾਰੇ ਟ੍ਰੈਫਿਕਾਂ ਤੋਂ ਅੱਗੇ ਕੱਢ ਦੇਣਾ ਆਪਾਂ ਆਪਣਾ ਝੋਟਾ ਇਹਨੂੰ ਆਹ ਦੇਖੋ ਬਾਈ ਜਾਂਦਾ ਪਿਆ ਬੁੱਕ ਦਾ ਆਪਣਾ 855 ਬਾਈ ਬੱਲੇ ਬੱਲੇ ਚੋਬਰ ਅਤੇ ਬਾਕੀ ਮੁੰਡਾ ਤੁਸੀਂ ਕਮੈਂਟ ਕਰਕੇ ਦੱਸਿਓ ਬਾਈ ਤੁਸੀਂ ਕਿਹੜੇ ਟਰੈਕਟਰ ਦੇ ਫੈਨ ਆ ਅਤੇ 855 ਵਾਲੇ ਨਿਊ ਹੋਲੈਂਡ ਵਾਲੇ ਨੋਵੋ ਵਾਲੇ ਅਰਜੁਨ ਵਾਲੇ ਕਿਹੜੇ ਆ ਬਾਈ ਤੁਸੀਂ ਇਹ ਦੱਸਿਓ ਮੈਨੂੰ ਕਮੈਂਟ ਕਰਕੇ ਅਤੇ ਬਾਕੀ ਮੁੰਡਾ ਇੰਨੀ ਕੁ ਟਰੈਕਟਰ ਦੀ ਸਪੀਡ ਹੋਵੇ ਨਾ ਬਾਈ ਸਹੀ ਆ 100 ਦੀ ਸਪੀਡ ਹੁਣ ਆਪਾਂ ਮਤਲਬ ਇੰਜਣ ਇਹਦਾ ਖੋਲ੍ਹਤਾ ਅਤੇ ਹੁਣ ਪਹੁੰਚਣ ਵਾਲੇ ਆਪਾਂ ਖੇਤ ਵਿੱਚ ਫਰੈਂਕਲੀ ਜੱਟ ਦੇ ਅਤੇ ਉੱਥੇ ਉਹਨੂੰ ਦੇਖਦੇ ਹਾਂ ਕੀ ਕਰਦਾ ਪਿਆ ਬਾਈ ਸਾਡੇ ਨਾਲ ਪੰਗੇ ਲੈਣ ਨੂੰ ਬਾਈ ਸਾਨੂੰ ਫੋਨ ਕੀਤਾ ਉਹਨੇ ਕਹਿੰਦਾ ਬਰਾੜਾ ਆ ਜਾ ਲਾਉਂਦੇ ਹਾਂ ਟੋਚਨ ਮੁਕਾਬਲਾ ਮੈਂ ਕਿਹਾ ਸਹੀ ਆ ਭਰਾ ਵੈਸੇ ਆਪਾਂ ਟਰੈਕਟਰ ਦਾ ਬਾਈ 53-50-30 ਨਾਲ ਲਾਇਆ ਨਹੀਂ ਹੈ ਨਾ ਨਹੀਂ ਲਾਇਆ ਬਾਈ ਕਿਉਂਕਿ ਆਹ ਵੀ ਟਰੈਕਟਰ ਆਪਣੇ ਕੋਲ ਨਵਾਂ ਹੀ ਆ ਅਤੇ ਉਹ ਦੂਜਾ ਟਰੈਕਟਰ ਵੀ ਨਵਾਂ ਹੀ ਆ ਉਹਦੇ ਨਾਲ ਮੈਨੂੰ ਲੱਗਦਾ ਕੋਈ ਹਜੇ ਟੋਚਨ ਮੁਕਾਬਲਾ ਨਹੀਂ ਆਪਾਂ ਕਰਾਇਆ ਅਤੇ ਅੱਜ ਪਹਿਲਾਂ ਆਪਣਾ ਟੋਚਨ ਮੁਕਾਬਲਾ ਬਾਈ ਹੋਣ ਲੱਗਿਆ 855 ਵਰਸਸ 50-30 ਨਿਊ ਹੋਲੈਂਡ 4x4 ਦੇਖਦੇ ਹਾਂ ਬਾਈ ਕੀ ਬਣਦਾ ਲਓ ਬਾਈ ਆਪਣੇ ਫਰੈਂਕਲੀ ਜੱਟ ਦਾ ਖੇਤ ਆ ਚੁੱਕਿਆ ਜਿੱਦਾਂ ਤੁਸੀਂ ਦੇਖ ਸਕਦੇ ਹਾਂ ਲੈਫਟ ਸਾਈਡ 'ਤੇ ਮੈਂ ਇੱਥੋਂ ਹੀ ਮੋੜਨਾ ਇਸ਼ਾਰੇ ਦੇ ਲਈਏ ਇੱਥੋਂ ਹੀ ਬਾਈ ਵੀ ਨਹੀਂ ਤਾਂ ਇੰਨੀ ਦੂਰ ਦੀ ਕੌਣ ਜਾਵੇ ਇੱਥੇ ਹੀ ਆਪਾਂ ਕੱਢ ਲੈਣਾ ਉਹ ਹੌਲੀ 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 ਕੁੜੀਏ ਨਹੀਂ ਰੀਸਾਂ ਬਾਈ ਆਏ ਹਾਏ ਹਾਏ ਆਹ ਦੇਖੋ ਬਾਈ ਇਹ ਐਡੇ ਐਡੇ ਟਾਇਰ ਆਹ ਤੂੜੀ ਦੇਖੋ ਕਿੱਥੇ ਰੱਖੀ ਪਈ ਉਹਨੇ ਨਹੀਂ ਰੀਸਾਂ ਫਰੈਂਕਲੀ ਜੱਟ ਅਤੇ ਲਓ ਵੀ ਮੁੰਡਿਓ ਆਹ ਫਰੈਂਕਲੀ ਜੱਟ ਦਾ ਖੇਤ ਆ ਜਿੱਦਾਂ ਤੁਹਾਨੂੰ ਪਤਾ
ਜੌਂਡੀਅਰ ਵਾਲਾ ਕਿਹੜਾ ਬਾਈ ਖੜਾ ਇੱਥੇ? ਫਰੈਂਕਲੀ ਜੱਟ ਤਾਂ ਦਿਖਦਾ ਨਹੀਂ ਮੁੰਡੇ, ਫਰੈਂਕਲੀ ਜੱਟ ਕਿੱਧਰ ਗਿਆ? ਪੁੱਛਦੇ ਆ ਇੱਥੇ। ਹਾਂ ਜੌਂਡੀਅਰ ਕਿਹਦਾ ਖੜਾ ਇੱਥੇ? ਅਰੇ ਬਾਈ ਉਹ ਮੁੰਡਾ ਇੱਥੇ ਤਾਂ ਮੈਨੂੰ ਕੋਈ ਨਹੀਂ ਦਿਖਦਾ ਯਾਰ, ਫਰੈਂਕਲੀ ਜੱਟ ਹੁਣ ਕਿੱਧਰ ਫਿਰਦੇ ਬਾਈ? 5-10 ਮਿੰਟ ਵੇਟ ਕਰਦੇ ਹਾਂ, ਕੀ ਪਤਾ ਬਾਈ ਆ ਜਾਵੇ, ਕਿਉਂਕਿ ਵੈਸੇ ਤੁਸੀਂ ਆਹ ਦੇਖੋ ਤੁਸੀਂ ਉਹਨਾਂ ਟਾਈਮ ਬੱਦਲ ਜੇ ਸਾਫ਼ ਹੋ ਜਾਣਗੇ ਬਾਈ, ਕਿਉਂਕਿ ਸੂਰਜ ਦੇ ਮੂਹਰੇ ਬੱਦਲ ਆਏ ਪਏ ਆ, ਇੰਨਾ ਚੰਗਾ ਵਿਊ ਜਾਂ ਨਹੀਂ ਦਿਖਦਾ। ਸੋ 5-10 ਮਿੰਟ ਵੇਟ ਕਰ ਲੈਣਾ, ਉਹਨੂੰ ਫੋਨ ਲਾ ਕੇ ਪੁੱਛ ਲੈਂਦੇ ਕੀ ਬਣਦਾ ਕੀ ਨਹੀਂ ਉਹਦਾ। ਫਰੈਂਕਲੀ ਜੱਟ ਨੇ ਫੋਨ ਲਾ ਲਿਆ ਬਾਈ, ਕਹਿੰਦਾ ਉਹਨਾਂ ਉਹਨਾਂ ਮੈਂ ਠੰਡ ਰੱਖ, ਤੇਲ ਜਾਂ ਪਾਉਣ ਗਿਆ ਸੀ ਮੇਰੇ ਵੀਰੋ, ਅਤੇ ਵੇਟ ਕਰਦੇ ਹਾਂ ਉਹਨਾਂ ਟਾਈਮ ਆਪਾਂ ਵੀ ਇੱਥੇ ਚਿੱਲ ਫਨ ਕਰਦੇ ਹਾਂ, ਆਪਣੇ ਟਰੈਕਟਰ ਦੀ ਚੈੱਕ ਕਰ ਲਈਏ, ਪਾਵਰ ਪੂਵਰ ਸਾਰਾ ਕੁਝ ਸੈੱਟ ਆ ਨਾ, ਤੇਲ ਪਾਣੀ, ਅਤੇ ਉਹ ਵੀ ਆਉਂਦਾ ਪਿਆ ਬਾਈ 5 ਮਿੰਟਾਂ 'ਚ। ਮੈਂ ਕਿਹਾ ਜਲਦੀ ਆ ਭਰਾਵਾ ਜਲਦੀ ਆ, ਤੀਂਗੜੇ ਫਿਰਦੇ ਹਾਂ ਅਸੀਂ ਵੀ। ਹਾਂਜੀ ਬਾਈ, ਅਤੇ ਲਓ ਵੀ ਮੁੰਡਾ ਫਾਈਨਲੀ ਆਪਣਾ ਫਰੈਂਕਲੀ ਜੱਟ, ਉਹ ਦੇਖੋ ਦੇਖਦਾ ਨਾ ਉਹ ਖੜਾ ਚੋਬਰ, ਫਰੈਂਕਲੀ ਜੱਟ ਹੀ ਆ ਨਾ। ਆਹੋ ਦੇਖੋ ਬਾਈ, ਟਰੈਕਟਰ ਦੀ ਛਤਰੀ ਲੁਆ ਕੇ ਆਇਆ ਬਾਈ, ਟਰੈਕਟਰ 'ਚ ਮੈਨੂੰ ਲੱਗਦਾ ਪੱਕਾ ਨਾ ਬਾਈ ਇਹ ਕੁਛ ਕਰਕੇ ਆਇਆ, ਟਰੈਕਟਰ 'ਚ ਮੈਨੂੰ ਲੱਗਦਾ ਬਾਈ ਜ਼ਿਆਦਾ ਪਾਵਰ ਪੂਵਰ ਨਾ ਪਵਾ ਕੇ ਆਇਆ, ਕਿਉਂਕਿ ਜਦੋਂ ਆਪਾਂ ਇਹਦਾ ਟਰੈਕਟਰ ਬਾਈ ਸਮੁੰਦਰ 'ਚੋਂ ਕੱਢਿਆ ਸੀ, ਜਦੋਂ ਇਹਦਾ ਫਸ ਗਿਆ ਸੀ ਉਦੋਂ ਇਹਦੇ ਟਰੈਕਟਰ 'ਤੇ ਛਤਰੀ ਵੀ ਲੱਗੀ ਸੀ ਅਤੇ ਸਪੀਕਰ ਵੀ ਲੱਗੇ ਸੀ ਭਰਾਵੋ, ਅਤੇ ਹੁਣ ਤੁਸੀਂ ਆਪੇ ਚੈੱਕ ਕਰੋ। ਓਏ ਹੋਏ ਕਿੱਧਰ ਪਾ ਲਿਆ ਇਹਨੇ, ਖੇਤ ਵਿੱਚ ਹੀ ਬਾਈ ਇਹਨੇ ਲਵਾਉਣਾ, ਮੈਨੂੰ ਇਹ ਨਹੀਂ ਸਮਝ ਲੱਗੀ। ਫਿਰ ਮੈਂ ਕਹਿੰਦਾ ਕਿਸੇ ਪੱਧਰੇ ਥਾਂ 'ਤੇ ਆ ਜਾਈ ਬਾਈ ਜੇ ਟੋਚਨ ਪਾਉਣਾ, ਕਿਉਂਕਿ ਖੇਤ ਵਿੱਚ ਤਾਂ ਕੰਮ ਖਰਾਬ ਆ ਮੇਰੇ ਵੀਰੋ। ਜੱਟ ਲਾਈਫ ਬਾਈ, ਥੈਂਕ ਯੂ ਫੋਰ ਸਬਸਕ੍ਰਾਈਬਿੰਗ ਬ੍ਰਦਰ। ਸੋ ਆਹ ਖੜੇ ਬਾਈ ਦੋ ਝੋਟੇ ਮੇਰੇ ਵੀਰੋ, ਜਿੱਦਾਂ ਤੁਸੀਂ ਦੇਖ ਸਕਦੇ ਆ, ਇੱਕ ਪਾਸੇ ਸਵਰਾਜ ਅਤੇ ਇੱਕ ਪਾਸੇ ਨਿਊ ਹੋਲੈਂਡ, ਅਤੇ ਫਰੈਂਕਲੀ ਜੱਟ ਨੂੰ ਕਹਿੰਦਾ ਭਰਾਵਾ ਇੱਥੇ ਨਹੀਂ ਮੈਂ ਟੋਚਨ ਲਾਉਣਾ, ਜੇ ਟੋਚਨ ਲਾਉਣਾ ਨਾ ਬਾਈ ਉਹ ਪਰਲੇ ਪਾਸੇ ਜਿੱਥੇ ਖਾਲੀ ਜਿਹੀ ਜਗ੍ਹਾ ਦਿਖਦੀ ਆ ਨਾ ਉੱਥੇ ਆ ਜਾ। ਸੋ ਮੈਂ ਉਹਨੂੰ ਕਹਿੰਦਾ ਓਏ ਝੁਰਲੂ ਉੱਥੇ ਆ ਜਾ ਬਾਈ, ਆਪਾਂ ਜਾਂਦੇ ਹਾਂ ਮੁੰਡਿਓ, ਕਿਉਂਕਿ ਇੱਥੇ ਬਾਈ ਟੋਚਨ ਲਾਉਣ ਦਾ ਫਾਇਦਾ ਨਹੀਂ, ਇਹਨੂੰ ਕਹਿੰਦਾ ਬਾਈ ਉੱਥੇ ਆ ਜਾ ਆਰਾਮ ਨਾਲ। ਲਓ ਵੀ ਮੁੰਡਿਓ ਫਰੈਂਕਲੀ ਜੱਟ ਵੀ ਆਪਣਾ ਚੱਕ ਕੇ ਮੈਨੂੰ ਲੱਗਦਾ ਟਰੈਕਟਰ ਆਉਣ ਲੱਗਿਆ, ਨਿਊ ਹੋਲੈਂਡ ਕਹਿੰਦੇ ਆ ਇਹਨੂੰ ਬਾਈ, ਨਹੀਂ ਰੀਸਾਂ ਇਹਦੇ ਪਰ ਬਾਈ ਆਹ ਸਵਰਾਜ ਆ ਜਿਹੜਾ ਯਾਰ। ਓਏ ਹੌਲੀ, ਓਏ ਹੋ ਬਾਈ ਪੱਕਾ ਮੈਨੂੰ ਲੱਗਦਾ ਨਾ ਕੁਛ ਕੀਤਾ ਇਹਨੇ ਕਾਰਾ ਮੇਰੇ ਵੀਰੋ, ਇਹ ਕਿੱਧਰ ਚਲਾ ਗਿਆ ਹੁਣ? ਉਹ ਭਰਾਵਾ ਤੈਨੂੰ ਇੱਥੇ ਆਉਣ ਨੂੰ ਕਿਹਾ, ਕਿੱਧਰ ਫਿਰਦਾ ਬਾਈ ਉਹ ਵੀ ਯਾਰ, ਖਾਖੀ ਆ ਯਾ ਯਾਰ, ਕਿਉਂਕਿ ਟੋਚਨ ਪਾਉਣਾ ਤਾਂ ਬਾਈ ਆ ਇੱਥੇ ਖੁੱਲ੍ਹੇ ਜਿਹੇ ਏਰੀਏ 'ਚ ਹੀ ਪੈਣਾ ਗਾ। ਉਹ ਥੋਡੀ ਨੂੰ ਉੱਪਰ ਦੀ ਘੁਮਾ ਕੇ ਲੈ ਕੇ ਆਇਆ, ਅਰੇ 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 ਹੌਲੀ, ਉਹ ਥੋਡਾ ਜਲਵਾ ਥੋਡਾ, ਅਰੇ ਬਾਈ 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 ਮੁੰਡਾ ਤੁਹਾਨੂੰ ਕੀ ਲੱਗਦਾ ਏ ਕਰੂਗਾ ਕੁਛ ਹੈ ਨਾ? ਚਲੋ ਉਹਨੇ ਤਾਂ ਟਰੈਕਟਰ ਆਪਣਾ ਲਾ ਲਿਆ, ਜਾਂ ਕਿੱਥੇ ਲਾਊਗਾ ਯਾਰ ਮੈਨੂੰ ਇਹਦੀ ਮੁੰਡੋ, ਪਿਛਲੀ ਵਾਰੀ ਆਪਣੇ ਭਈਏ ਨੇ ਭੰਗ ਦੇ ਪਕੌੜੇ ਖਾਧੇ ਸੀ, ਹੁਣ ਆਪਣੇ ਫਰੈਂਕਲੀ ਜੱਟ ਨੇ ਬਾਈ, ਹੁਣ ਮੈਂ ਇੱਥੇ ਵੇਟ ਕਰਾਂ ਉਹਦੀ ਯਾਰ। ਕਿੱਧਰ ਚਲਾ ਕਿੱਧਰ ਗਿਆ ਬਾਈ ਮੈਨੂੰ ਇਹ ਨਹੀਂ ਸਮਝ ਲੱਗੀ। ਉਹ ਭਰਾਵਾ ਆ ਜਾ ਯਾਰ ਬਾਈ, ਉਹ ਭਰਾਵੋ ਹੁਣ ਮੈਂ ਕੀ ਕਰਾਂ ਯਾਰ ਸੱਚੀ। ਓਏ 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 ਓ ਆ ਗਿਆ ਆ ਗਿਆ, ਆ ਜਾ ਆ ਜਾ ਆ ਜਾ ਆ ਜਾ, ਉਹ ਆ ਜਾ ਚੋਬਰਾ ਆ ਜਾ। ਉਹ ਬਾਈ ਹਿੱਲਿਆ ਪਿਆ ਵੀ, ਓਏ ਓ ਰੋਕ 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 ਰੋਕ, ਉਹ ਭਰਾਵਾ ਰੋਕ ਭਾਈ, ਮੈਂ ਹੁਣ ਇਹਨੂੰ ਕੀ ਕਵਾਂ ਯਾਰ, ਦੇਖੋ ਰੋਕ ਲਾ, ਵੈਰੀ ਗੁੱਡ, ਰੋਕ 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 ਜਾਓ ਬਾਈ, ਇਹਨੇ ਇੱਦਾਂ ਨਹੀਂ ਹਟਣਾ ਮੈਨੂੰ ਨਾ, ਪਹਿਲਾਂ ਮੇਰਾ ਟਰੈਕਟਰ ਇੱਥੇ ਇੱਥੇ ਲਾਉਣ ਦਿਓ, ਅਤੇ ਉਹਦਾ ਆਪਾਂ ਉੱਧਰ ਨੂੰ ਲਾਉਂਦੇ ਹਾਂ, ਫਿਰ ਗੱਲ ਬਣੂਗੀ। ਆਪਾਂ ਆਪਣਾ ਟਰੈਕਟਰ ਇੱਥੇ ਖੜਾ ਤਾ, ਆ ਗਿਆ ਉੱਤਰ ਗਿਆ। ਲਓ ਵੀ ਮੁੰਡੇ ਕਰਦੇ ਕਰਾਉਂਦੇ ਆਪਾਂ, ਓਏ ਰੋਕ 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 ਫਰੈਂਕਲੀ ਰੋਕ ਰੋਕ, ਹਜੇ ਨਹੀਂ ਕਰਦੇ ਕਰਾਉਂਦੇ ਬਾਈ, ਰੱਸਾ ਤਾਂ ਪਾ ਲਿਆ, ਰੋਜੋ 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 ਕਰਦੇ ਕਰਾਉਂਦੇ ਭਰਾਵੋ, ਰੱਸਾ ਤਾਂ ਪੈ ਗਿਆ ਸੀ ਪਰ ਫਰੈਂਕਲੀ ਜੱਟ ਬਾਈ ਇੱਦਾਂ ਵੀ ਹੁੰਦੇ ਟੋਚਣ ਯਾਰ, ਹੁਣ ਤੁਸੀਂ ਆਪੇ ਹਿਸਾਬ ਲਾ ਲਓ। ਮੈਂ ਇਹਦਾ ਰੱਸਾ ਪਾਇਆ, ਮੈਂ ਕਿਹਾ ਭਰਾਵਾ ਹਜੇ ਆਪਾਂ ਉੱਥੇ ਖੜਦੇ, ਆ ਜਾ ਆ ਜਾ ਆ ਜਾ, ਲੈ ਗਿਆ ਬਾਈ ਲੈ ਗਿਆ, ਖਿੱਚ ਕੇ ਆਪਣੇ ਵਾਲਾ, ਹਜੇ ਸਟਾਰਟ ਨਹੀਂ ਹੋਇਆ ਬਾਈ ਟੋਚਨ, ਰੁਕੋ ਰੁਕੋ ਰੁਕੋ, ਹਜੇ ਇਹਨੂੰ ਪਹਿਲਾਂ ਆਪਾਂ ਇੱਥੇ ਲਿਆਉਂਦੇ ਹਾਂ ਕਿਉਂਕਿ ਇਹਨੇ ਖਾਧਾ ਗਾ ਬਾਈ ਦਲੀਆ। ਸੋ ਇਹਨੂੰ ਆਪਾਂ ਇੱਥੇ ਲੈ ਕੇ ਆਉਂਦੇ ਹਾਂ ਪਹਿਲਾਂ ਸਿੱਧੇ ਜਿਹੇ ਏਰੀਏ 'ਤੇ, ਕਿਉਂਕਿ ਬਾਈ ਇੱਦਾਂ ਇਹ ਆਖੇ ਨਹੀਂ ਲੱਗਦੇ ਯਾਰ। ਹੁਣ ਚਾਂਬਲਾ ਫਿਰਦਾ ਦੇਖੋ, ਕਾਲਾ ਧੂੰਆਂ ਮਾਰੀ ਜਾਂਦਾ ਉਹਦਾ ਟਰੈਕਟਰ ਬਾਈ, ਆਪਣੇ ਵਾਲਾ ਧੂੰਆਂ ਕੱਢਦਾ ਗਾ, ਦੇਖੋ ਤੁਸੀਂ ਚੈੱਕ ਕਰੋ ਤੁਸੀਂ ਮਾੜਾ। ਹੁਣ ਨਾ ਮੈਂ ਇੱਥੇ ਬ੍ਰੇਕ ਲਾ ਕੇ, ਹੁਣ ਮੈਂ ਇਹਨੂੰ ਕਹਿੰਦਾ ਹੁਣ ਆ ਜਾ ਬਾਈ, ਲਓ 1 2 3 ਚੱਲ ਫਰੈਂਕੀ, ਹੁਣ ਆਇਆ ਬਾਈ, ਹੁਣ ਤੂੰ ਟੋਚ ਨਹੀਂ ਪਾਉਣਾ ਸੀ ਨਾ, ਹੁਣ ਆ ਮੇਰਾ ਭਰਾ, ਲੈ ਬਾਈ ਲੈ
ਹੁਣ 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 ਨਹੀਂ ਕਰਦਾ ਕੁਛ, ਹੁਣ ਨਹੀਂ ਕਰਦਾ ਕੁਛ ਬਈ, ਹੁਣ ਨਹੀਂ ਕਰਦਾ ਕੁਛ। ਉਦਾਂ ਇਹ ਤੂੰ ਜਿੰਨਾ ਮਰਜ਼ੀ ਆ ਕਮਲ ਕੁੱਟ ਲਓ ਬਈ, ਆਹ ਦੇਖੋ ਆਰਾਮ ਨਾਲ ਖਿੱਚੀ ਜਾਂਦਾ ਆਪਣੇ ਵਾਲਾ 855। ਹੁਣ ਇਹ ਇੱਦਾਂ ਨਾ ਕਹਿ ਰਹੇ ਕਿ ਬਈ ਇਹ ਏਰੀਆ ਨਹੀਂ ਸਹੀ, ਕੋਈ ਨਾ ਬਈ ਏਰੀਆ ਚਲੋ ਆਪਾਂ ਮੰਨ ਲੈਂਦੇ ਏਰੀਆ ਨਹੀਂ ਠੀਕ, ਇਹਨੂੰ ਨਾ ਆਪਾਂ ਇੱਥੇ ਆਹ ਵਾਲੀ ਸੜਕ 'ਤੇ ਲੈ ਜਾਂਦੇ ਹਾਂ। ਆ ਜਾ ਆ ਜਾ ਜਾ ਫਰੈਂਕਲੀ, ਆ ਜਾ ਆ ਜਾ ਆ ਜਾ ਆ ਜਾ ਬਈ ਤੁਹਾਡੇ ਸਾਹਮਣੇ ਆ। ਹੁਣ ਟਰੈਕਟਰ ਦਾ ਪੂਰਾ ਜ਼ੋਰ ਲੱਗਿਆ ਪਿਆ ਆਪਣੇ ਵਾਲੇ ਦਾ, ਅਤੇ ਆਹ ਵਾਲੀ ਸੜਕ 'ਤੇ ਇੱਥੇ ਨਾਲੇ ਸਿੱਧਾ ਹੋ ਜੂਗਾ ਨਾ ਕੰਮ, ਇਹਨੂੰ ਕਹਿੰਦੇ ਇੱਥੇ ਇੱਥੇ ਪਾਉਂਦੇ। ਆ ਜਾ ਬਈ ਚਲੋ ਉੱਥੇ ਵੀ ਛੱਡੋ ਬਈ, ਆਹ ਵਾਲੀ ਸੜਕ 'ਤੇ ਪਾ ਕੇ ਦੇਖਦੇ ਹਾਂ ਹੁਣ। ਆ ਜਾ ਚੱਲ ਬਈ ਫਰੈਂਕਲੀ, ਰੋ ਦੋ ਬਈ ਥੋੜ੍ਹਾ ਜਿਹਾ ਹੋਰ ਅੱਗੇ ਲੈ ਜੀ ਆਪਾਂ, ਕਿਉਂਕਿ ਇਹ ਸੜਕ ਸਹੀ ਹੈ ਇੱਥੇ। ਰੋ ਜੋ ਮੈਂ ਲਾਉਂਦਾ ਹੁਣ ਬ੍ਰੇਕ, ਮੁੰਡਾ ਹੁਣ ਦੱਸੋ ਤੁਹਾਨੂੰ ਕੀ ਲੱਗਦਾ ਕਿਹੜਾ ਟਰੈਕਟਰ ਜਿੱਤੂ। ਰੋ ਜੋ ਸਟੋਪ, ਚਲੋ ਬਈ ਦੇਖਦੇ ਹਾਂ ਹੁਣ। ਉਹ ਵੀ ਖਿੱਚੀ ਜਾਂਦਾ ਦੇਖੋ ਬਈ, ਇੱਦਾਂ ਨਹੀਂ ਮੇਰੇ ਬ੍ਰੇਕ ਲਾਇਆ ਫਿਰ ਵੀ ਮਾਮਾ ਹੀਰ ਦਾ ਖਿੱਚੀ ਜਾਂਦਾ, ਅਤੇ ਹੁਣ ਦੇਖਦੇ ਹਾਂ ਬਈ। ਜਲਦੀ ਜਲਦੀ ਜਿੰਨੇ ਵੀ ਜਾਣੇ ਆਏ ਬਈ ਲਾਈਕ ਕਰ ਦਿਓ ਆਪਣੇ ਦੋਵੇਂ ਟਰੈਕਟਰਾਂ ਲਈ ਮੇਰੇ ਭਰਾ, ਅਤੇ ਫਨ ਟੋਚਨ ਮੁਕਾਬਲਾ ਆਪਣੇ ਫਰੈਂਕਲੀ ਜੱਟ ਨਾਲ ਹਜੇ ਵੱਡਿਆਂ ਬੰਦਿਆਂ ਨਾਲ ਆਪਾਂ ਪਾਉਣਾ ਹੈਗਾ ਬਈ। ਸੋ ਫਰੈਂਕਲੀ ਜੱਟ ਨਾਲ ਬਈ ਅਸੀਂ ਕਲੋਲਾਂ ਕਰਦੇ ਪਏ ਹਾਂ ਦੇਖੋ ਤੁਸੀਂ, ਅਤੇ ਚੱਲ ਬਈ ਫਰੈਂਕਲੀ। ਓਏ ਹੋਏ ਤੇਰਾ ਜਲਵਾ, ਨਹੀਂ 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 ਬਾਈ ਹੈਗੀ ਆ ਜਾਨ, ਹੈਗੀ ਆ ਬਾਈ ਸਾਡੇ ਵਾਲੇ 'ਚ ਜਾਨ ਹੈਗੀ ਆ ਭਰਾਵੋ। ਉਹਦਾ ਦੇਖੋ ਕਾਲਾ ਧੂੰਆਂ ਮਾਰੀ ਜਾਂਦਾ ਮੇਰੇ ਵੀਰੇ, ਕਹਿਣ ਨੂੰ ਕਹਿ ਸਕਦੇ ਹਾਂ। ਹੁਣ ਇੱਦਾਂ ਨਾ ਕਿਉਂਕਿ ਬਾਈ ਉਹ ਤੋੜਦਾ ਨਹੀਂ, ਇੱਧਰ ਵੇਖੋ ਮੈਂ ਹੁਣ ਰੇਸ ਰੂਸ ਸਾਰਾ ਕੁਝ ਛੱਡਤਾ, ਉੱਧਰ ਵੇਖੋ ਉਹ ਵੀ ਤੋੜਦਾ ਹੈਗਾ। ਇੱਦਾਂ ਨਾ ਤੁਸੀਂ ਕਿਹੋ, ਹੁਣ ਰੋਜ਼ ਦੇਖਦੇ ਕਿੱਧਰ ਨੂੰ ਲੈ ਕੇ ਜਾਂਦਾ ਫਿਰ। ਹੁਣ ਇਹ ਖਿੱਚਦਾ ਪਿਆ ਆਪਣਾ ਟਰੈਕਟਰ, ਚੱਲ ਇੱਥੇ ਆ ਜਾ ਇੱਥੇ ਆ ਜਾ, ਹੁਣ ਮੈਂ ਰੇਸ ਦਿੱਤੀ ਆ। ਓਏ ਹੋ ਹੋ ਰੇਸ ਦਿੱਤੀ ਆ ਬਾਈ ਪੂਰੀ, ਜਿੱਤ ਗਿਆ ਬਾਈ 855 ਜਿੱਤ ਗਿਆ ਮੇਰੇ ਵੀਰੋ। ਕੇਰਾ ਉਪਜਾ ਕੇ ਜੇ ਕੰਮ ਕਰਦਾ ਬਾਈ ਇੱਦਾਂ, ਪਰ ਨਹੀਂ ਯਾਰ ਇੱਦਾਂ ਨਹੀਂ ਫਰੈਂਕਲੀ। ਹੈਗੀ ਜਾਣ ਬਾਈ 855 ਹੀ ਆ ਬਾਈ, ਉਹ ਤੁਹਾਡੇ ਸਾਹਮਣੇ ਇੱਧਰ ਵੇਖੋ ਟਾਇਰ ਦੇਖੋ ਇਹਦੇ 855 ਦੇ, ਉਹਦਾ ਸਲੈਪ ਵੀ ਨਹੀਂ ਮਾਰਦਾ। ਹੁਣ ਇੱਥੇ ਕੀ ਕਵਾਂਗੇ ਬਾਈ, ਲਓ ਬਾਈ ਇਹਨੂੰ ਲਾਓ ਅਤੇ ਹੁਣ ਦੇ ਹੁਣ ਦੇਖੋ ਕਿੱਦਾਂ ਭਜਾਉਂਦਾ, ਔਖਾ ਬਾਈ ਇਹਦਾ ਵੀ। ਅਤੇ ਲਓ ਵੀ ਮੁੰਡੋ ਇਹ ਸੀ ਅੱਜ ਦਾ ਆਪਣਾ ਫਨੀ ਟੋਚਨ ਮੁਕਾਬਲਾ ਵਿਦ ਆਪਣੇ ਫਰੈਂਕਲੀ ਜੱਟ ਦੇ ਟਰੈਕਟਰ ਨਾਲ ਮੁੰਡੋ, ਅਤੇ ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਊਗਾ। ਪਰ ਇੱਦਾਂ ਕਰਦੇ ਹਾਂ ਤੁਹਾਨੂੰ ਕੀ, ਨਹੀਂ ਇੱਦਾਂ ਕਰਦੇ ਬਾਈ ਫਰੈਂਕਲੀ ਜੱਟ ਨੂੰ ਨਾ ਆਪਾਂ ਆਹਲਾ ਟਰੈਕਟਰ ਦਿੰਦੇ ਹਾਂ, ਫਰੈਂਕਲੀ ਜੱਟ ਨੂੰ ਆਹਲਾ ਟਰੈਕਟਰ ਦਿੰਦੇ ਹਾਂ ਬਾਈ 855, ਅਤੇ ਆਪਾਂ ਉਹ ਦੂਜਾ ਚਲਾਉਂਦੇ ਹਾਂ ਫਿਰ ਦੇਖਦੇ ਹਾਂ ਕੀ ਬਣਦਾ। ਨਹੀਂ ਅਗਲੇ ਐਪੀਸੋਡ 'ਤੇ ਚਲਾਵਾਂਗੇ ਬਾਈ, ਅਤੇ ਅੱਜ ਦਾ ਐਪੀਸੋਡ ਫਿਰ ਇੱਥੇ ਹੀ ਖਤਮ ਕਰਦੇ ਹਾਂ ਜੀ। ਅਗਲਾ ਐਪੀਸੋਡ ਦੇਖਣਾ ਬਾਈ, ਮੈਂ ਫਿਰ ਨਿਊ ਹੋਲੈਂਡ ਚਲਾਊਂਗਾ ਅਤੇ ਫਰੈਂਕਲੀ ਜੱਟ ਆਪਣਾ ਆਹ ਚਲਾਊਂਗਾ। ਇਹ ਵੀਡੀਓ 'ਤੇ ਕਮੈਂਟ ਜ਼ਰੂਰ ਕਰਿਓ ਤੁਸੀਂ, ਅਤੇ ਫਿਰ ਉਹ ਤੁਹਾਨੂੰ ਅਗਲੇ ਐਪੀਸੋਡ 'ਚ ਦਿਖਾਉਂਦੇ ਹਾਂ। ਓਕੇ ਮੁੰਡਿਓ, ਅਤੇ ਮਿਲਦੇ ਹਾਂ ਫਿਰ, ਹੁਣ ਮੈਂ ਵੀ ਚੱਲਾਂ ਬਾਈ ਮਾਰਨ ਗੇੜੀ, ਅਤੇ ਤੁਸੀਂ ਵੀ ਆਪਣਾ ਖਿਆਲ ਰੱਖਿਓ ਸਾਰੇ ਜਣੇ। ਜੇ ਵਧੀਆ ਲੱਗਿਆ ਮੇਰੇ ਬਾਈ ਲਾਈਕ ਕਰ ਦਿਓ, ਅਤੇ ਅਗਲਾ ਐਪੀਸੋਡ 'ਚ ਬਾਈ ਦੇਖਣਾ ਤੁਸੀਂ ਫਰੈਂਕਲੀ ਜੱਟ ਆਪਣਾ 855 ਚਲਾਊਗਾ ਅਤੇ ਆਪਾਂ ਚਲਾਵਾਂਗੇ ਨਿਊ ਹਲੈਂਡ, ਤਾਂ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਬਾਈ ਅਗਲੇ ਐਪੀਸੋਡ ਵਿੱਚ, ਰੱਬ ਰਾਖਾ ਯਾਰ।